जी का का खालसा खालसा वाहिगुरु वाहिगुरु जी जी की की फतेह। फतेह। अज मैं बनाउनी आ गाजरा मेथी पाके। हुण फटाफट कम करके माता जी ने मासी जी ने जाना जी शॉपिंग करन। ऐ तां दस दो शॉपिंग करने जाना है फटाफट फटाफट काम कर लिए। कम नबेड़ा तो ही जावे दिन भी छोटे ने। और फिर मां पहला सब्जी वह करिए मेथी कट दिया धनिया भी है हरा गाजरां तां कट लिया आपां ने, अभी भी मेथी कट रहे ने। मेथी धनिया विचों दे बीबी ने कुकर धो लिया। अज असी फटाफट काम करने ने, फिर असी बाजार जाना। हुण असी सब्जी बना लांगे गाजरां दी। नहीं रहो सब्जी सानू फिक्र नहीं रहू सब्जी दा। नाल असी बनावांगे मक्की दियां रोटियां गाजर दी सब्जी दे नाल। बीबी ने इधर लसन इहदे विच कुट लिया। इहदे विच असी इलायची इलूची कुटदे हुंदे आ। लसन कुटिया अभी का अदरक का? अदरक कुटिया अदरक कुटिया। लसन तो कट लिया, लसन कट लिया, प्याज कट लिया। बस हुण सब्जी नूं तड़का ला देणगे। लो जी आपां सारी तैयारी करके रख ली। बीबी ने सरों का तेल पा लिया कुकर च। सरों के तेल का तड़का लाने हुंदे आ असीं। इधर गाजरां कट लिया, मेथी कट ली, आलू लसन पाए अदरक आलू भी पाए ने। दो आलू पाउंदे हुंदे ने बीबी थोड़े विच। जे फिर ज्यादा नहीं वधिया लगदे ने। हाँ थोड़े जे आलू पाए ने थले ने। हाँ चल कोई नहीं। आ बीबी ने पहला ही आपका लूण मिर्च हिसाब का पा के रख लिया इहदे विच, जिन्ना क पाउणा। बस हुण तड़का ला देणगे सब्जी नूं। हाँ जी लसन नूं ब्राउन करके फिर प्याज पा देणगे, फिर लूण मिर्च पा देणगे, फिर गाजरां ते मेथी। जी सब्जी तां हुण मैं बनाउण लग गई। बीबी कहिंदे मैं कपड़े दियां तहां ला लैंदी हां। उहने फिर आके ना फिक्र नहीं रहिंदा हैगा वी आओ कम पिया साडा आ पिया, आके आराम नाल कर लांगे। देखो ना अपना ब्राउन हो गया। मैं तो प्याज पा दे विच, फिर अदरक पा देंगे, लून मिर्च पा देंगे, फिर अपनी सब्जी बन जूगी। लो जी मैं गाजरां पा दी। हुण मैं मेथी कट्टी हुई ते धनिया कट्टिया होया पा दूंगी विच। फिर ना आपां इहदी इक सीटी मरवा लांगे, क्योंकि बाजार वालियां गाजरां ने थोड़ियां घुलदियां नहीं हैगियां। अपने घर च ना घुली हुई सब्जी ज्यादा पसंद करते हैं। लो मेथी भी पाती, गाजरां भी पातियां। हुण ना मैं इन्ना क चमचा इहदे विच शक्कर दा पाऊंगी, फिर गाजरां बहुत ज्यादा स्वाद बनदियां ने। तुसीं भी पा के ट्राई करके देखियो। लो जी हुण साडा सारा दिन फिरदिआं दा हुण आथण दा वेला हो गया। अज आपां बनाईए गोभी दी सब्जी। मासी जी कहिंदे मैं तां कणक दी रोटी खाणी आ। हाँ मेरा कणक दी नूं जी करदा। आ तेज करन वाला बीबी गैस, मैं कर दिंदी आ। बाकी सारा टब्बर खाऊगा मक्की दीआं रोटियां। मासी ने तां आपदी दाल सब्जी पा ली। बनाने आपां रोटी। गर्म पानी रखता इधर बीबी ने, रिजदे रिजदा पा के आटा मल लैणगे। हाँ जी होर नाले खा लैणगे जानू। लो मैं राड़दी हाँ इधर। लो जी गाजर की सब्जी तो अपनी बन गई सी। इधर कौली च पा ली, मासी लैके आणगे रोटी। गर्म गर्म पानी दे नाल बीबी ने आटा गुन्न लिया। खा के चलांगे फिर बाजार नू।
ਬੀਬੀ ਕਹਿੰਦੇ ਭੁੱਖਿਆ ਤੋਂ ਤਾਂ ਤੁਰਿਆ ਵੀ ਨਹੀਂ ਆਉਂਦਾ, ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ, ਹੈ ਨਾ ਬੀਬੀ? ਹਾਂਜੀ ਬੀਬੀ ਨੇ ਪੇੜਾ ਕਰ ਲਿਆ, ਨਿਰੀ ਮੱਕੀ ਦੀ ਰੋਟੀ ਆ। ਇੱਕ ਮੇਰੀ ਭੈਣ ਭਾਈ ਪੁੱਛਦੇ ਸੀ, ਕਹਿੰਦੇ ਤੁਸੀਂ ਨਿਰੀ ਮੱਕੀ ਕਿਹਨੂੰ ਕਹਿੰਦੇ ਹੋ? ਜਿਹੜਾ ਜਿਹਦੇ ਵਿੱਚ ਮਿਲਾਵਟ ਨਾ ਕਰੀਏ, ਆਪਾਂ ਕਣਕ ਦਾ ਨਾ ਪਾਈਏ, ਉਹਨੂੰ ਨਿਰੀ ਮੱਕੀ ਦੀ ਰੋਟੀ ਕਹਿ ਦਿੰਦੇ ਹਾਂ। ਫਿਰ ਉਹਨੂੰ ਮਿੱਸੀ ਕਹਿ ਦਿੰਦੇ ਹਾਂ ਅਸੀਂ, ਜਿਹੜੇ ਕਣਕ ਦਾ ਮਿਕਸ ਹੋਵੇ ਵਿੱਚ। ਫਿਰ ਉਹ ਤਾਂ ਕੋਸੇ ਜਿਹੇ ਪਾਣੀ ਨਾਲ ਵੀ ਪੱਕ ਜਾਂਦਾ, ਪਰ ਇਹ ਤਾਂ ਐਨ ਰਿੱਝਦੇ ਰਿੱਝਦੇ ਪਾਣੀ ਨਾਲ ਪੱਕਦੀ ਹੈ ਨਾ ਨਿਰੀ ਮੱਕੀ ਦੀ ਰੋਟੀ। ਬੀਬੀ ਦੀ ਰੋਟੀ ਤਾਂ ਐਨ ਗੋਲ ਹੁੰਦੀ ਆ। ਮੇਤੋਂ ਥੋੜੀ ਜਿਹੀ ਟਿੱਕੀ ਰਹਿ ਜਾਂਦੀ ਹੈ, ਹੈ ਨਾ ਬੀਬੀ? ਵਿੱਚ ਉੱਥੇ ਮੋਟਾ ਜਿਹਾ ਆਟਾ ਰਹਿ ਜਾਂਦਾ, ਬੀਬੀ ਕਹਿੰਦੇ ਤੂੰ ਟਿੱਕੀ ਛੱਡਤੀ ਰੋਟੀ 'ਚ। ਚੱਲ ਇਹ ਰਾੜ ਕੇ ਗਰਮ ਗਰਮ ਆਪਾਂ ਮਾਸੀ ਜੀ ਨੂੰ ਦੇ ਦਿੰਦੇ ਹਾਂ, ਫਿਰ ਖਿੱਚੀਏ ਤਿਆਰੀ। ਲਓ ਜੀ ਬੀਬੀ ਹੋਣੀ ਕਹਿੰਦੀ ਅਸੀਂ ਤਾਂ ਚਾਹ ਪੀ ਕੇ ਜਾਵਾਂਗੇ। ਮੈਂ ਇੱਧਰ ਚਾਹ ਰੱਖ ਲਈ, ਬੀਬੀ ਹੋਣੀ ਕਹਿੰਦੀ ਤੁਸੀਂ ਉਹਨੇ ਬਣਾ ਲਓ ਚਾਹ। ਧੁੱਪ ਤਾਂ ਹੁਣ ਮਾੜੀ ਮਾੜੀ ਉਹ ਹੋਣ ਲੱਗੀ ਆ। ਹੋਰ ਲਓ ਜੀ ਹੁਣ ਅਸੀਂ ਤਿਆਰ ਹੋ ਗਏ। ਸਾਡੀ ਛੋਟੀ ਜੀ ਪਿਆਰੀ ਜੀ ਗੱਡੀ ਨੰਨੀ ਜੀ ਜਿੱਥੇ ਜੀ ਕਰਦਾ ਇਹਨੂੰ ਲੈ ਕੇ ਵੜ ਜਾਂਦੇ ਹਾਂ, ਤਿੰਨੇ ਸੱਸ ਨੂੰ ਆ ਫਿਰੀ ਜਾਂਦੇ ਹਾਂ। ਹਾਂ ਨਾ ਫਸੇ, ਬਹਿ ਜਾਓ ਜੀ। ਸਟਾਰਟ ਕਰੀ ਸੀ ਮਹਾਂਗਰਮ ਜੀ ਹੋਜੂ ਮਾੜੀ ਜੀ। ਅਸੀਂ ਤਾਂ ਕਿਸੇ ਹੋਰ ਨੂੰ ਖੇਚਲਾ ਵੀ ਨਹੀਂ ਦਿੰਦੇ, ਨਾ ਭਾਈ ਅਸੀਂ ਤਾਂ ਆਪਦੇ ਕੰਮ ਆਪ ਹੀ ਕਰ ਲਾਂਗੇ। ਬੀਬੀ ਦਾ ਮੁੰਡਾ ਵੀ ਵਿਹਲਾ, ਉਹਨੂੰ ਵੀ ਨਹੀਂ ਤਕਲੀਫ ਦਿੰਦੇ, ਗੁਰਕੀਰਤ ਨੂੰ ਵੀ ਨਹੀਂ ਦਿੰਦੇ। ਬੈਠ ਜਾ, ਬੈਠ ਜਾ ਮਾਸੀ। ਹਾਂ ਹੁਣ ਆਪਦੀਆਂ ਤਿੰਨੇ ਜਾਣੀਆਂ ਚਲੀਆਂ ਜਾਵਾਂਗੀਆਂ। ਗੇਟ ਲਾ ਦਿੰਦੇ ਹਾਂ ਲਾਗੇ, ਕਹਿੰਦੇ ਗੇਟ ਲਾ ਹੀ ਦੇਈਏ। ਗੁਰਕੀਰਤ ਤੇ ਅੰਮ੍ਰਿਤ ਘਰ ਨੇ, ਅੱਜ ਅਸੀਂ ਚੱਲੇ ਬਾਜ਼ਾਰ, ਦਿਖਾਉਂਦੇ ਹਾਂ ਫਿਰ ਤੁਹਾਨੂੰ ਚੱਲ ਕੇ ਕਿੱਥੇ ਗੱਡੀ ਖੜਾਵਾਂਗੇ, ਕਿੱਧਰ ਦੀ ਲੰਘਾਂਗੇ। ਲਓ ਜੀ ਆਪਾਂ ਜਾ ਰਹੇ ਹਾਂ, ਦੇਖ ਲਓ ਸਾਡੀ ਲੋਕੇਸ਼ਨ ਜਿੱਥੇ ਸਾਡਾ ਘਰ ਇਹ। ਹੁਣ ਆਪਾਂ ਰਾਜੇ ਦੇ ਮਹਿਲ ਤੋਂ ਥੋੜ੍ਹੀ ਜਿਹੀ ਬੈਕ ਸਾਈਡ 'ਤੇ ਹਾਂ, ਖੇੜੀ ਗੁਜਰਾਂ ਰੋਡ। ਹੁਣ ਆਪ ਗੱਡੀ ਚਲਾਉਂਦੇ ਚਲਾਉਂਦੇ ਮਸਾ ਬਣਦੀ ਹੈ ਵੀਡੀਓ, ਤਾਂ ਹੀ ਤਾਂ ਫਿਰ ਮੈਂ ਵੀਡੀਓ ਬਣਾਉਣੀ ਹੁੰਦੀ ਹਾਂ ਬੀਬੀ ਹੁੰਦੀ ਫੋਨ ਦੇ ਲੈ ਕੇ। ਲਓ ਜੀ ਆਪਾਂ ਪਹੁੰਚ ਗਏ, ਇਹ ਪਿੱਛੇ ਹੈਗੀ ਹੈ ਇੱਕ ਜਗ੍ਹਾ, ਆਪਾਂ ਗੱਡੀ ਨਾ ਉੱਥੇ ਲਗਾ ਦਿੰਦੇ ਹੁੰਦੇ ਹਾਂ। ਉੱਧਰ ਪਾਰਕਿੰਗ 'ਚ ਤਾਂ ਬੜਾ ਔਖਾ ਹੁੰਦਾ, ਬਹੁਤ ਰਸ਼ ਹੁੰਦਾ। ਇੱਧਰ ਬਹੁਤ ਘੱਟ ਲੋਕਾਂ ਨੂੰ ਪਤਾ ਵੀ ਇੱਧਰ ਵੀ ਗੱਡੀ ਲੱਗ ਜਾਂਦੀ ਆ, ਜਿਹੜੇ ਪਟਿਆਲੇ ਦੇ ਨੇੜੇ ਤੇੜੇ ਨੇ ਉਹਨਾਂ ਨੂੰ ਪਤਾ ਹੋਏਗਾ ਸ਼ਾਇਦ। ਲਓ ਜੀ ਆਪਾਂ ਪਹੁੰਚ ਗਏ ਬਾਜ਼ਾਰ 'ਚ ਨੂੰ, ਆਪਾਂ ਪਿੱਛੇ ਹੀ ਲਗਾਤੀ ਆਪਣੀ ਗੱਡੀ, ਪਾਰਕਿੰਗ 'ਚ ਨਹੀਂ ਲਗਾਈ ਹੈਗੀ। ਇੱਧਰ ਨਾ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ ਹੈ ਨਾ ਵੀ ਇੱਧਰ ਵੀ ਜਗ੍ਹਾ ਹੈਗੀ ਆ, ਇੱਥੇ ਨਾਲੇ ਤਾਂ ਆਹ ਘਰ ਬਣੇ ਹੋਏ ਨੇ। ਆਪਾਂ ਇੱਧਰ ਪਿੱਛੇ ਪਿੱਛੇ ਦੀ ਲੰਘ ਜਾਵਾਂਗੇ, ਜਿਹੜੇ ਪਟਿਆਲੇ ਦੇ ਨੇੜੇ ਤੇੜੇ ਦੇ ਨੇ ਉਹਨਾਂ ਨੂੰ ਤਾਂ ਪਤਾ ਵੀ ਇੱਧਰ ਗੱਡੀ ਲੱਗ ਜਾਂਦੀ ਆ। ਅਤੇ ਇੱਧਰ ਹੁਣ ਖੁੱਲ੍ਹੀ ਜਗ੍ਹਾ ਹੈਗੀ ਆ, ਉੱਥੇ ਪਾਰਕਿੰਗ ਤਾਂ ਬੜਾ ਔਖਾ ਹੋ ਜਾਂਦਾ, ਵਾਹ ਜਿਹਾ ਪੈ ਜਾਂਦਾ। ਚਲੋ ਵੀ ਤਾਂ ਇੱਧਰ ਪਿੱਛੇ ਜੁੱਤੀਆਂ ਦੀਆਂ ਦੁਕਾਨਾਂ ਆ ਗਈਆਂ। ਹਾਂਜੀ ਇੱਧਰ ਬਣਦੀਆਂ ਨੇ ਜੁੱਤੀਆਂ, ਆਹ ਇੱਧਰ ਲੋਕ ਘਰਾਂ 'ਚ ਵੀ ਬਣਾਉਂਦੇ ਨੇ ਨਾ ਪਿੱਛੇ, ਆਹਦੇ ਇੱਧਰ ਦੁਕਾਨਾਂ ਪਿੱਛੇ ਘਰਾਂ ਦੇ ਮਤਲਬ ਉੱਪਰ ਘਰ ਨੇ, ਨੀਚੇ ਇਹਨਾਂ ਨੇ ਦੁਕਾਨਾਂ ਖੋਲ੍ਹ ਰੱਖੀਆਂ ਨੇ ਗੀਆਂ, ਪੰਜਾਬੀ ਜੁੱਤੀਆਂ ਨੇ ਇੱਧਰ। ਆਪਾਂ ਬੀਬੀ ਉਹਨਾਂ ਦੇ ਕੱਪੜਿਆਂ ਦੀ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ।
ਕੀ ਲੈਂਦੇ ਨੇ ਬੀਬੀ ਹੋਣੀ ਆ ਪਿੱਛੇ ਦੀ ਜਾ ਕੇ ਇੱਧਰ ਨੂੰ ਰਸਤਾ ਆ ਜਾਂਦਾ ਤੁਹਾਨੂੰ ਰਸਤਾ ਦਿਖਾਉਂਦੇ ਹਾਂ ਰਸਤਾ ਮੈਂ ਤਾਂ ਹਮੇਸ਼ਾ ਹੀ ਇੱਧਰ ਦੀ ਆਉਂਦੀ ਹੁੰਦੀ ਹਾਂ ਮੈਨੂੰ ਇੱਧਰ ਦੀ ਸੌਖਾ ਲੱਗਦਾ ਹਾਂਜੀ ਹੋਰ ਜੁੱਤੀਆਂ ਬੜੀਆਂ ਸੋਹਣੀਆਂ ਆਹ ਦੇਖੋ ਇੱਧਰੋਂ ਵਿੱਚ ਵਿੱਚ ਦੀ ਜਾ ਕੇ ਨਾ ਪਿੱਛੋਂ ਇੱਧਰ ਨਿਕਲਿਆ ਆ ਇਹ ਏਸੀ ਮਾਰਕੀਟ ਦੀ ਬੈਕ ਸਾਈਡ ਆ ਜਾਂਦਾ ਆਹ ਦੇਖੋ ਇਹ ਏਸੀ ਮਾਰਕੀਟ ਦੀ ਬੈਕ ਸਾਈਡ ਆ ਗਈ ਆਹ ਵਾਲੀ ਆ ਜਿਹੜੀ ਫਰੰਟ ਅੱਗੇ ਦੀ ਆਊਗਾ ਜਿੱਧਰ ਦੀ ਆਪਾਂ ਹੁਣ ਜਾਵਾਂਗੇ ਬਸ ਉੱਥੋਂ ਦੀ ਜਾ ਕੇ ਆਪਾਂ ਰਾਈਟ ਮੁੜ ਜਾਵਾਂਗੇ ਜਿੱਥੋਂ ਨਾ ਪਿਛਲੀ ਗੱਡੀ ਆ ਰਹੀ ਹੈ ਇੱਥੋਂ ਆਪਾਂ ਰਾਈਟ ਮੁੜ ਜਾਵਾਂਗੇ ਫਿਰ ਕਾਰ ਪਾਰਕਿੰਗ ਆ ਜਾਏਗੀ ਲੈਫਟ ਸਾਈਡ 'ਤੇ ਬਸ ਆਪਾਂ ਬਾਜ਼ਾਰ 'ਚ ਐਂਟਰ ਹੋ ਜਾਵਾਂਗੇ ਇੱਥੋਂ ਦੀ ਆਪਾਂ ਐਂਟਰ ਹੋ ਗਏ ਹਾਂਜੀ ਹਾਂਜੀ ਆਹ ਦੇਖੋ ਖੱਬੇ ਪਾਸੇ ਕਾਰ ਪਾਰਕਿੰਗ ਆ ਗਈ ਬਸ ਆਹ ਸਾਹਮਣੇ ਜਾ ਕੇ ਆਪਾਂ ਨੇ ਸੱਜੇ ਪਾਸੇ ਨੂੰ ਮੁੜ ਕੇ ਫਿਰ ਬਾਜ਼ਾਰ ਸ਼ੁਰੂ ਹੋ ਜਾਏਗਾ ਨਾਲ ਹੀ ਏਸੀ ਮਾਰਕੀਟ ਹੋਊਗੀ ਚਲੋ ਜੀ ਆਪਾਂ ਇਹ ਇੱਥੇ ਤੱਕ ਦਿਖਾਉਂਦੇ ਹਾਂ ਗਾਹਾਂ ਵਾਲੀ ਵੀਡੀਓ ਜੀ ਤੁਸੀਂ ਵੇਟ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ